دور اچ مومنین دی محافظت فرما آمین حاضرین دے شرعی حاجات پورے فرما میرے پیارے بھائی بھائی علامہ محمد ستین صاحب دا خرج اخراجات اپنی بارگاہ اچ منظور فرما انہاں دی زبان اچ مالک مزید تاثیر عطا انہاں دی زندگی دراز فرما خاندان اولاد رشتہ دار مناواں نال مالک آباد الہی حاضرین دی زندگیاں دراز فرما مالک سارے صغیرہ کبیرہ گناہ معاف فرما مرحومین دے الہی درجات بلند فرما خصوصاً امیر العلماء علامہ امیر محمد توسوی آل اللہ مقام عہود مالک درجات بلند فرما آمین الہی بانیان سامعین حاضرین دے گھراں تے رحمتاں دا نزول یا رب الہی مومن مخصوص دی شرعی حاجت پوری فرما جو بیمار ان شفا عطا فرما یا رب محمد و آل محمد صلی علی محمد و آل محمد واجل فرج آل محمد بارویں آقا دی آمد و سلامتی دی خاطر بلند صلوات اعوذ باللہ من الشیطان الرجیم بسم اللہ اشرف الانبیاء والمرسلین مل کے صلوات و آل محمد الصلاۃ والسلام علی وزیره و خلیفته وابن عمه علی ابن ابی طالب امیر المومنین نعرہ حیدری یا علی مشکل کشا علی بے نوادہ سہارا یا علی زینت المسجد میں تو سمجھے تھک پہ ہو سن اتھوانی دی حیثیت بھائی انجی میں نو کر عزت دیتی آج قبر چ رو گیا دیے نہیں بولنا تیرا شرابی نال بولنا بسم اللہ کرا زندگی آنے سائن وستا رکھنے جڑے امت دکھ دیتے امت دکھ دیتے نا اج بے چین السلام علی سید دل جلی
ليلة المخدومة المظلومة المحرومة عن ميراث أبيها من بحر باب دار علاونا ایک وائن پڑھن لگا علامہ صاحب او کھجیا وائن خان جی معززین میرے ویر جتنے تشریف فرما کمال بھائی جان ادب لکھا ہوا اللہ درجات بلند کرے نظر حسین عباسی جھنڈیر دے او فرمائی ہوندے ہیں ہر میں نداب بازار آئے بزرگ سمجھ گئے ہر میں نداب بازار آئے ہزادار دی خان جی اولاد ہو ہر میں نداب بازار آئے تے پا برکا بل آیا دے وس دے دیس دا جگ دے دن کول ویس وٹا فکرا دا شاہ شما سالیو رو دے تا ودی ہے مومن کی دے کافی یا ہی کو حرف بکادا بدماش دی پیشی آوے چونجنا چپ کر کے چونکہ شام ہو گئی ہے میں کوئی تمہید نہیں کرتا یہ رنگ ماحول مد نظر میں ترنم دے بغیر گل ہی نہ کرنا روندے تاں ودے کیا خبر تھی لہو بن کے ہمیشہ کے لیے شام سجاد کی آنکھوں میں ٹھہر جائے بھلا انہیں بہت اسے مکانا لیتی ہے بہت اسے سونا انہیں ہو بسم اللہ کرنا کمال ہے تواری ہمت ہے بھائی بسم اللہ لیتی ہے درازن کیا خبر دی لہو بن کے ہمیشہ کے لیے شام سجاد کی آنکھوں میں ٹھہر جائے جھولیاں پھیلاؤ سارے سارے بیویاں بھی مالک انہاں لوگوں نے ایک دفعہ شام دی اتنا رزق دے اگلے سال ادھر شہر چونے جڑی پھراواں دے بغیر سُتی ہوئی مالک انہاں لوگاں دے شرعی حاجات پورے فرما جڑے دعاواں پہ منگدن مالک پوریاں فرما بھراواں تو دور ستی ہوئی ہے میں جدوں 2018 پہلی دفعہ سال دو دفعہ مالکاں مہربانی چ کیتی ہے علامہ صاحب جو میں فارسی دا شعر پڑھائی بی بی دے حرم وچ غیرت مندوں مسافراں لے شام علی دی دھی دی قبر تے نہیں حسین دی دھی دی قبر تے نہیں غیرت منداں اے علی دے پتر دی قبر تے پڑھم کرو سوال کیویں جو ہے تدھی تے پتر کیوں آنکھا لکھو آیا اے علی دا پتر اے علی دی دھی تا نہیں پتران تو بات کوئی ہے نا میری شاید 1441 میل دا پند بن پلانے اٹھان تے کیتس درجات بلند ہوئے زیدی صاحب دے فرمائی نہیں پوری کائنات چوکھا سفر ہوئے ماما بال نپیری اے پہلا سفر آ جتے بچے ماما نپیری
ਸੁਣ ਲੈ ਦਿਆ ਦੀਆਂ ਅੱਲਾ ਦੇ ਹਵਾਲੇ ਅੱਲਾ ਦੀ ਮਜਬੂਰੀ ਹੱਥ ਰੁੱਝ ਬਲਾਉਣੇ ਬਲਾਉਣੇ ਜੀ ਮੈਂ ਨੌਕਰ ਜੀ ਜ਼ਿੰਦਗੀ ਉਹ ਵੀ ਜੀ ਮੈਂ ਨੌਕਰ 1441 ਮੀਲ ਦਾ ਪੰਧ ਉੱਠ ਘੋੜਿਆਂ ਨਾਲ ਭਜਾਏ ਨੇ ਜਿਹੜੇ ਲੋਕ ਜ਼ਿਆਰਤ ਗਏ ਨੇ ਖਾਇਓ ਸਿੰਘ ਜਦੋਂ ਮੈਂ ਪਹਿਲੀ ਦਫਾ ਗਈਆਂ ਸਵਾ 6 ਘੰਟੇ ਲੱਗੇ ਅਸਾਂ ਬੈਰੂਤ ਜਦੋਂ ਉਤਰੇ ਕਿਬਲਾ ਸਾਰੇ ਕਾਫਲੇ 37 ਬੰਦਿਆਂ ਨੂੰ ਜਨੋ ਮਰਦ ਲਦੀ ਕਸਮ ਏ ਕੋਈ 38 ਸਾਲ ਦਾ ਜਵਾਨ ਕੋਈ 22 ਸਾਲਾਂ ਦਾ ਜਵਾਨ ਕੋਈ 30 ਸਾਲਾਂ ਦਾ ਜਵਾਨ ਕੋਈ 45 ਸਾਲਾਂ ਦਾ ਹਰ ਬੰਦਿਆ ਕਹਿ ਤੱਕੀ ਗਿਆ ਮਤ ਸਾਂ ਥੱਕ ਪਏ ਮੈਂ ਖੇਜਾਂ ਦਾ ਸਫ਼ਰ ਕਰਕੇ ਹੌਸਲਾ ਲੀ ਦੀਦੀ ਦਾ ਜਿਹਦੇ ਹੱਥ ਬੱਤੇ ਆਦੀ ਆਈ ਹੌਲੇ ਡੋਰੋ ਬਿਸਮਿਲਾ ਕਰਾਂ ਜੀ ਮੈਂ ਨੌਕਰਾਂ ਜ਼ਿੰਦਗੀ ਉਹਨੇ ਖੜੀਆਂ ਬਾਈ ਕਰਕੇ ਰੋਵਣ ਵਾਲੇ ਹੌਸਲਾ ਅਫਜ਼ਾਈ ਦਾ ਸ਼ੁਕਰੀਆ ਗੈਰਤਮੰਦੋ ਆਲਮ ਦੀਨ ਪੁੱਛ ਲਵਾ ਰਿਵਾਇਤ ਉੱਠ ਜੋ ਟੁਰਦੀਆਂ ਨੀ ਇਹਨਾਂ ਇਹ ਗੋਸ਼ਤ ਨੂੰ ਇਤਨਾ ਮਾਰੇ ਪਿਛਲਾ ਉੱਠ ਦਾ ਗੋਸ਼ਤ ਫਟ ਗਈ ਟੁਰਦਾ ਕਿਉਂ ਨੇ ਪਰਦੇ ਚ ਮਾਰ ਵਾਲੀਆਂ ਮਰੀਆਂ ਮਾਵਾਂ ਭੈਣਾਂ ਪਰਦੇ ਸਲਾਮਤ ਹੁਣੇ ਆਦਾ ਕਿਵੇਂ ਟੁਰਾਂ ਮਰੀ ਕਣ ਤੇ ਅਲੀ ਦੀ ਸਜਦਾ ਪਈ ਡਾਰਾ ਬਿਰਾਵਾਂ ਦੀ ਭੇੜਾਈ ਕਰਬਲਾ ਲੁੱਟੀ ਗਈ ਮਿਸਲਾ ਕਰਾਂ ਮੈਂ ਨੌਕਰਾਂ ਜੀ ਜੀ ਮੈਂ ਨੌਕਰਾਂ ਜ਼ਿੰਦਗੀ ਹੋਣ ਆਖਿਰ ਬਸ਼ਰੀਅਤ ਦਾ ਤਕਾਜ਼ਾ ਹੈ ਥੱਕ ਵੰਜਣਾ ਸੁਬਾਹ ਦਾ ਟਾਈਮ ਆਈ ਅਸਾਂ ਪਹੁੰਚੇ ਬੈਰੂਤ ਜਿਹੜੇ ਨਿਕਲੇ ਬੀਬੀ ਦਾ ਹਰਮ ਖੌਲਾ ਬਿੰਤੁਲ ਹੁਸੈਨ ਗੈਰਤਮੰਦਾਂ ਇੱਥਾਂ ਨਾਲ ਇੱਕ ਸ਼ੀਸ਼ੇ ਦਾ ਮਕਾਨ ਬਣਾ ਹੋਇਆ ਮੈਂ ਪੁੱਛਿਆ ਕਿ ਉਹਨਾਂ ਆਖੇ ਅੰਦਰ ਦਰਖਤ ਖੜਾ ਹੈ ਇਹ ਦਰਖਤ ਜਿੱਥਾਂ ਸੱਜਾਦ ਕੋਈ ਵੇਲੇ ਛਾਂ ਤੇ ਬਹੁਤਾ ਮੈਂ ਪੁੱਛਿਆ ਕਬਰ ਕਹਿੰਦੀ ਬਿਸਮਿਲਾ ਕਰਾਂ ਇਹ ਕਬਰ ਕਹਿੰਦੀ ਉਹਨਾਂ ਆਖੇ ਹੁਸੈਨ ਬਾਦਸ਼ਾਹ ਦੀ ਧੀ ਦੀ ਮੈਂ ਕਿ ਵਤਨ ਮਦੀਨਾ ਸੁੱਤੀ ਸ਼ਾਮ ਦੇ ਕਰੀਬ ਕਿਉਂ ਪਈ ਉਹਨਾਂ ਆਖਿਆ ਜਦੋਂ ਵੱਲਾ ਮਰਾਇਆ ਨੇ ਜਿੱਥਾਂ ਝੜਦੀਆਂ ਰਹੀਆਂ ਨੂੰ ਥਾਈ ਦਫਨ ਕਰੇ ਆਦਾ ਰਾਜ ਨਵੈ ਮੇਰੇ ਕੋਲ ਕਫਨ ਕੋਈ ਨਹੀਂ ਅੱਗੇ ਢੇਰ ਵੇ ਕਫਨ ਸਮਾਈਆ ਨਾ ਹਾਂਜੀ ਪੜਾ ਕੁਛ ਹੋਰ ਆ ਲੇਕਿਨ ਮਾਹੌਲ ਕੋ ਦੇਖ ਕੇ ਜੇ ਮੁਸਲਸਲ ਬਾਜ਼ਾਰ ਪੇ ਪੜੀਂਦਾ ਹੀ ਮੈਂ ਕਿਵਲ ਇਹੀ ਵਜੇ ਤੋਂ ਬਾਜ਼ਾਰ ਦੇ ਸ਼ੁਰੂ ਥੀ ਗਈਆਂ ਗੈਰਤਮੰਦੋ ਜਦੋਂ ਮੇਰੀ ਸੈਣ ਦੇ ਹਰਮ ਵਿੱਚ ਪਹੁੰਚ ਰਾਤ ਦਾ ਟਾਈਮ ਆਈ 7 ਵੱਜ ਗਏ ਉਹਨਾਂ ਆਖਿਆ ਹੁਣ ਹਰਮ ਬੰਦ ਹੋ ਗਈ ਸੁਬਹ ਲੈ ਰਾਤੀ ਮੋਮਨਾਂ ਦੇ ਸਵਾਲ ਹਰ ਮੋਮਨ ਪੁੱਛੇ ਬੀਬੀਆਂ ਚੁੱਪ ਲੱਗੀਆਂ ਹੋਈਆਂ ਇੱਕ ਮਰਦਾਂ ਦੀ ਖਾਹਿਸ਼ ਹੁੰਦੀ ਇੱਕ ਬੀਬੀਆਂ ਦੀ ਬੀਬੀਆਂ ਚੁੱਪ ਲੱਗੀਆਂ ਨੀ ਮਰ ਸਵਾਲ ਕਰੇਂਦੇ ਆਏ ਜਿਹੜੇ ਵੇਲੇ ਅਸਾਂ ਸਫੀਰ ਹੋਟਲ ਵਿੱਚ ਪਹੁੰਚੇ ਉਹਦੇ ਹਾਲ ਵਿੱਚ ਮੋਮਨਾ ਪੁੱਛਿਆ ਉਹਨਾਂ ਆਖਿਆ ਕਿੱਥਾਂ ਹੈ ਉਹਦੀ ਕਬਰ ਜੈਨੂੰ ਆਲੀ ਅੰਮਾ ਸਰੇਂਦੀ ਕੋਸ਼ਿਸ਼ ਕਰੇ ਹਾਏ ਕਰ ਸੁਣ ਬਾਕੀ ਮੈਂ 5 ਮਿੰਟ ਪੜ੍ਹਨਾ ਦੁਆਈ ਕਲਵਾਤ ਚੰਦ ਬਾਰੇ ਹਵਾਲੇ ਕਰਨਾ ਚਾਹੁੰਦਾ ਚੁੱਕੇ ਬਜ਼ੁਰਗਾਂ ਦੀ ਬਰਸੀ ਹੈ ਕੌਮ ਦੇ ਮੋਸੇ ਨਾਲ ਅੱਲਾ ਉਹਨਾਂ ਦੇ ਦਰਜਾਤ ਬੁਲੰਦ ਕਰੇ ਅੱਲਾ ਇਹਨਾਂ ਦੀਆਂ ਜ਼ਿੰਦਗੀਆਂ ਦਰਾਜ਼ ਕਰੇ ਇਹ ਚਿਰਾਗ ਜਲਦੇ ਰਾਵਣ ਗੈਰਤਮੰਦਾਂ ਜਿਹੜੇ ਵੇਲੇ ਮੇਰੀ ਸੈਨ ਦੀ ਉਸ ਹਸਤੀ ਉਸ ਇੱਜ਼ਤ ਵਾਲੀ ਬੀਬੀ ਦਾ ਪੁੱਛਣ ਮੈਂ ਆਖਿਆ ਮੈਨੂੰ ਤਾਂ ਨਹੀਂ ਪਤਾ ਸੁਣੇ ਜੋ ਇੱਥਾਂ ਹੀ ਪਾਣੀ ਭਰੇਂਦੀ ਰਾਂਦੀ ਮੁਸਾਫਰਾਂ ਵਾਲੇ ਕਬਰਿਸਤਾਨ
ਉੱਥੇ ਮੇਰੇ ਇੱਕ ਦੋਸਤ ਹੈ ਜ਼ਹੀਰ ਬਾ ਸੁਣਾ ਕੇ ਤੱਕੀ ਕਿਆਮਤ ਰਾਂਦੀ ਮੁਸਾਫਰਾਂ ਵਾਲੇ ਕਬਰਿਸਤਾਨ ਆਈ ਆਂਦੀ ਥਾਈ ਮੈਂ ਆਖਿਆ ਕਿਤਨਾ ਪਾਉਂਦੇ ਉਹਨਾਂ ਆਖਿਆ 6 ਜਾਂ 7 ਮੀਲ ਟੁਰ ਟੁਰ ਕੇ ਪਥਰੀਲੀ ਜ਼ਮੀਨ ਤੇ ਰਾਹ ਬਣਾ ਗਈ ਮੈਂ ਜਿਹੜਾ ਪੁੱਛੀਏ ਮੈਂ ਆਖਿਆ ਇੱਥਾਂ ਜਿਸ ਲਫ਼ਜ਼ ਵਾਸਤੇ ਕੋਸ਼ਿਸ਼ ਕਰ ਰਹੇ ਮਰਦਾਂ ਦੀ ਖਾਹਿਸ਼ ਗੈਰਤ ਮੰਨੋ ਕਾਂਜੀ ਉਹਨਾਂ ਆਖਿਆ ਜਿਹੜੇ ਵੇਲੇ ਕਿਬਲਾ ਆਂਦੀ ਆਈ ਆਲੀ ਹਸੈਨ ਦੀ ਕਬਰ ਤੇ ਸ਼ਾਮ ਹੋਵੇ ਆਖਿਆ ਵੰਜਣ ਦੇ ਆਖਿਆ ਮਾਂ ਬੁੱਢੜੀ ਹੋ ਗਈ ਹੈ ਥੱਕ ਪਈ ਉਸੇ ਆਖਿਆ ਰੰਜ ਰੋਵੇ ਉਹਦੇ ਜ਼ਰੂਰ ਮੰਨਣ ਆਖਿਆ ਮਾਂ ਅੱਜ ਤਾਂ ਡਿੱਗ ਪਏ ਆਖਿਆ ਨਾਰਾਜ਼ ਰੋਵੇ ਤੂੰ ਫਾਤਿਹ ਸ਼ਾਮੇ ਉਹਨੂੰ ਸ਼ਾਮੀਆਂ ਤੂੰ ਡਰ ਲੱਗਦਾ ਆਂਦੀ ਆਈ ਮੇਰੀ ਕਬਰ ਦਾ ਨਿਸ਼ਾਨ ਕਹਿੰਦਾ ਪੀਆਂ ਗੈਰਤਮੰਦੋ ਮੇਰੀ ਸੈਣ ਜਦਾਂ ਔਖੇ ਸਫ਼ਰ ਕੀਤੇ 5 ਜਨਵਰੀ ਅਸਾਂ ਬੀਬੀ ਦੇ ਹਰਮ ਨੂੰ ਕਦਮ ਜਦਾਂ ਰੱਖੇ ਗੈਰਤਮੰਦੋ ਮੈਂ ਚਾਦਰ ਡਿੱਠੀ ਇੱਕ ਸਬਜ਼ ਰੰਗ ਦੀ ਚਾਦਰ ਜਿਹਦੇ ਉੱਤੇ ਲਿਖਿਆ ਹੋਇਆ ਅਸਲਾਮ ਅਲੈਕਿਆ ਜਬਲੁਲ ਮਸਾਇਬ ਸਾਹਿਬ ਦਾ ਪਹਾੜ ਸਰਾ ਸਲਾਮ ਹੋਵੇ ਇਹ ਕਰਬਲਾ ਕੋਈ ਲਿਖੀ ਹੋਈ ਹੈ 17 ਸ਼ਾਮ ਲਿਖੀ ਹੋਈ ਹੈ ਦੂਜੇ ਪਾਸੇ ਲਿਖਿਆ ਹੋਇਆ ਸਲਾਮ ਅਲੈਕੁਮ ਯਾ ਜਬਲ ਸਬਰ ਗੈਰਤਮੰਦੋ ਜਦੋਂ ਮੁਸਾਫਰਾਂ ਵਾਲੇ ਕਬਰਿਸਤਾਨ ਪਹੁੰਚੇ ਇੱਥੇ ਸ਼ਹਾਦਾ ਦੇ ਸਰ ਜਿਹੜੀ ਰਿਵਾਇਤ ਦੱਫਾ ਮੁਖਤਲਿਫ ਰਿਵਾਇਤਾਂ ਉੱਥਾਂ ਮਾਮੇ ਰੱਖੇ ਹੋਏ ਗੈਰਤਮੰਦ ਆਉਂਦੇ ਸਾਹਮਣੇ ਉਹ ਮਕਾਮ ਹੈ ਜਿੱਥੇ ਸ਼ਹਾਦਾ ਦੇ ਸਰਾਂ ਕੋ ਗੁੱਸਾ ਮਿਲੇ ਮੈਂ ਖੜਾ ਹਾਂ ਕਿਬਲਾ ਸਾਰੇ ਕਾਫਲੇ ਚਨਵਾਰ ਹੁਸੈਨ ਇਹਨੂੰ ਆਖੇ ਇਹ ਮਕਾਮ ਹੈ ਗੈਰਤਮੰਦ ਆਉਂ ਜਿੱਥੇ ਆਲੀ ਹੁਸੈਨ ਨੂੰ ਆਖਾਂ ਨੇ ਪਾਣੀ ਨਹੀਂ ਮਿਲਦਾ ਬੀਬੀ ਆਦੀਏ ਮੈਂ ਬਿਰਾ ਦੇ ਸਰ ਨੂੰ ਗੁੱਸਾ ਦੀਵਾ ਹੁਣ ਇਹਨਾਂ ਆਖਾਂ ਪਾਣੀ ਕੋਈ ਨਹੀਂ ਬੀਬੀ ਆਦੀਏ ਮੈਂ ਮਜਬੂਰ ਨਾ ਮੇਰੀ ਸੈਣ ਸੱਜੇ ਪੈਰ ਜ਼ਮੀਨ ਤੇ ਰੱਖ ਕੇ ਆਦੀਏ ਪਾਣੀ ਦੇ ਮੈਂ ਵਤਨ ਵੱਲੀ ਵਰਨੀ ਇੱਥੇ ਥੱਕਾ ਕੋਈ ਨਹੀਂ ਬੈਠਾ ਸਾਰੇ ਰੋਣ ਵਾਸਤੇ ਆਇਓ ਇਤਨਾ ਰੋਸ਼ਨ ਇਤਨਾ ਵਾਰਸ ਚਾਂਦਨ ਯਾ ਸੈਯਦਾ ਇਹਨਾਂ ਮੋਮਨਾਂ ਤੱਕ ਇਸ ਤਰ ਪਹੁੰਚਾ ਕੇ ਨਾ ਮੇਰੀ ਹੈਸੀਅਤ ਹੀ ਹੋਏ ਜੋ ਜ਼ਿਕਰ ਦੀ ਵਜ੍ਹਾ ਮਿੱਟੀਆਂ ਤੇ ਬਹਿ ਕੇ ਰੋਣ ਵਾਲੇ ਮੋਮਨੋ ਜਿਹੜੇ ਵੇਲੇ ਅਸਾਂ ਤੁਰੇ ਬਾਜ਼ਾਰ 'ਚ ਪਹਿਲਾ ਕਦਮ ਬਾਜ਼ਾਰ 'ਚ ਰੱਖੇ ਜਦੋਂ ਸ਼ਾਮ ਵੈਸੇ ਮਾਲਕ ਗਹਿਣ ਵੰਨੀ ਗੈਰਤਮੰਦੋ ਇਹਦੀਆਂ ਸੌੜੀਆਂ ਗਲੀਆਂ ਕਈ ਇਤਨੀਆਂ ਸੌੜੀਆਂ ਗਲੀਆਂ ਜਿੱਥਾਂ ਤੂੰ ਬੰਦੇ ਔਖੇ ਲੰਘ ਸਕਦੇ ਹੋ ਸ਼ਾਸ਼ਮਾ ਸਾਲਿਓ ਜਿੱਥੋਂ ਤੂੰ ਔਖੇ ਲੰਘਦੇ ਮੈਂ ਗਲੀਆਂ ਸਾਲ ਗਿਣਦਾ ਰਹੀ ਹਾਂ ਇੱਕ ਗਲੀ ਉਹ ਹੀ ਆਈ ਹੈ 1654 ਨੰਬਰ ਗਲੀ ਆਖਿਰ ਬਈਆਂ ਹੀ ਉਸ ਗਲੀਆਂ ਚੋਂ ਗਲੀਆਂ ਗੈਰਤਮੰਦੋ ਮੈਂ ਬਾਜ਼ਾਰ ਚੋਂ ਖਾਂਜੀ ਗੁਜ਼ਰਦਾ ਪਿਆਂ ਸਾਰੇ ਕਾਫਲੇ ਦੇ ਨਾਇਬ ਸਲਾਰ ਮੈਨੂੰ ਆਦਨ ਤੱਕ ਗਿਆ ਮਤੇ ਬਾਜ਼ਾਰ ਡਿੱਠਈ ਮੈਂ ਕਿਹਾ ਜੀ ਹੁਕਮ ਕਰੋ ਉਹਨਾਂ ਕੇ ਫਾਨੂਸ ਲੱਗਿਆ ਨੇ ਉਹ ਬਾਜ਼ਾਰ ਜਿੱਥਾਂ ਤੇਰਾ ਬਾਬਾ ਪੜਦਾ ਬੱਤੀਆਂ ਰੋਸ਼ਨ ਆਦੀ ਆਈ ਬੱਤੀਆਂ ਬੁਝਾ ਸਾਰਾ ਅੱਗੇ ਰੱਖੋ
ਮਹਿਲ ਤੇ ਆ ਗਈ ਆਖਰੀ ਮਹਿਲ ਤੇ ਜਦਾਂ ਬਾਜ਼ਾਰ ਚੋਂ ਲੰਘੀਆਂ ਅਸਾਂ ਹੀ ਡੁਆਂ ਨੇ ਉਦੋਂ ਆਈਆਂ ਧੀਆਂ ਲੀ ਦੀਆਂ ਸੂਕੇ ਹਮੀਦੀਆਂ ਗੈਰਤਮੰਦਾਂ ਜਿਹੜੇ ਵੇਲੇ ਬਾਬੋ ਸਾਹ ਤੇ ਆ ਖੜੀਆਂ ਮੈਂ ਕਦਮ ਨਾ ਭੇਜੋ ਕੌਮੇ ਸ਼ੀਆ ਨੂੰ ਦੱਸੇ ਸਾਂ ਕਿਤਨਾ ਤੁਹਾਡੀ ਸਾਇਣ ਕਿੱਥੇ ਖੜੀ ਰਹੀ ਹੈ ਗੈਰਤਮੰਦਾਂ ਜਿਹੜੇ ਵੇਲੇ ਮੈਂ 12 ਕਦਮ ਚਾਹੇ 13 ਚਾਹੇ 14 38 ਕਦਮਾਂ ਤੇ ਮੇਰਾ 1 ਮਿੰਟ ਲੱਗਾ ਉਹ ਬੰਦਾ ਕਿਹੜਾ ਜਿਹਦੀ ਹਾਇ ਨਾ ਨਿਕਲ ਸੀ ਮੈਨੂੰ ਬੀਵੀ ਦੀ ਗੁਰਬਤ ਦੀ ਕਸਮ ਹੈ ਮੈਂ ਹੱਟੀਆਂ ਮੂੰਹ ਮੇ ਰੋ ਪੈਣਾ ਦਿਨ ਕਿਤਨੀ ਦੇਰ ਲੱਗੀ ਆਈ ਮੈਂ ਆਖਿਆ ਮੇਰਾ 1 ਮਿੰਟ ਨਾ ਆਖੇ ਤੇਰਾ 1 ਮਿੰਟ ਲੱਗਾ ਅਲੀ ਦੀ ਧੀ ਤਰਾਏ ਵੀ ਖੜੀ ਰਹੀ ਆ ਜਾ ਨਾ ਮਿਲਦੀ ਸਾਹਮਣੇ ਆ ਖੜੀ ਉੱਤਾਂ ਉੱਚੀ ਜਾਈ ਜਿੱਥਾਂ ਕੁੱਤਾ ਬੈਠਾ ਉਹਦੇ ਸਾਹਮਣੇ ਆ ਖੜੀ ਹੈ ਬਾਈ ਜਾਨ ਮੇਰੇ ਕਦਮ ਬਣੇ 22 ਕਦਮ ਗੈਰਤਮੰਦਾਂ ਜਿਹੜਾ ਫਾਸਲਾ ਤਖਤ ਆਈ 11 ਕਦਮ ਇੰਨੇ 23 ਕਦਮਾਂ ਤੇ ਯਹਾਇਆ ਨਬੀ ਸੁੱਤਾ ਹੋਏ ਮਿੰਬਰ ਦੀ ਕਸਮ ਹੈ 70 ਤੇ ਹਰ ਮੂਮਿਨ ਦੀ ਹਾਇ ਨਿਕਲ ਵੈ ਸੀ ਉਹ ਜਿਹੜੀਆਂ ਦਾੜੀਆਂ ਵਾਲੇ ਬਜ਼ੁਰਗੋ ਨੌਜਵਾਨ ਵੀਰੋ ਪਰਦੇ ਚਵਾਉਣ ਵਾਲੀਆਂ ਮੇਰੀਆਂ ਮਾਵਾਂ ਭੈਣਾਂ ਜਿਹੜੇ ਵੇਲੇ ਕਮੀ ਨੇ 7 ਘੰਟੇ ਦੇ ਬਾਅਦ ਪੁੱਛੇ ਕਿੱਥੇ ਖੜੀਏ ਫੇਰ ਅੱਜ ਤੋਂ ਤਕਰੀਬਨ 6 ਮਹੀਨੇ ਕੀ ਬੋਲਾ ਪਹਿਲੇ ਅਲਾਮਾ ਸਾਜਦ ਤਕਵੀ ਯੂਸਫ ਦੇ ਨਸ਼ੇ ਪੇ ਪੜਦੇ ਆ ਯੂਸਫ ਸ਼ਾਹ ਦੇ ਨਸ਼ੇ ਬਿਹਲ ਦਾ ਇਲਾਕਾ ਉਹਨਾਂ ਆਖਾਂ ਦੇ ਹੱਥ ਚ ਖੇਦਰਾਂ ਦੀ ਛੜੀ ਆਈ ਅਕਬਰ ਦੇ ਬਾਬੇ ਤੇ ਲੱਭਾ ਤੇ ਛੜੀ ਚੁਭੈਦਾਈ ਗੈਰਤਮੰਦਾਂ ਨਾਲ ਸਾਹਬੀ ਬੈਠਾ ਯਾਰ ਹੁਣ ਛੜੀ ਨ ਮਾਰੇ ਦਬ ਨਬੀ ਚੁਮਦਾਈ ਤੇਰੀ ਜਵਾਨੀ ਦੀ ਕਸਮ ਹੈ ਦਰਬਾਰ ਚ ਹਲਚਲ ਮੱਚੀ ਹੈ ਗੈਰ ਮੁਸਲਿਮ ਉੱਠਿਆ ਦਾ ਕੌਣ ਬਣਾਏ ਯਾਦ ਹੁਸੈਨ ਆਦੇ ਕਿਹੜਾ ਜੁਰਮਾ ਦੇ ਨਮਾਜ਼ ਨਾ ਪੜਦਾ ਅੱਗੇ ਬੁਲੈਂਦੀ ਖੜੀ ਆਈ ਬੇਗੈਰਤ ਦੇ ਸਾਹਮਣੇ ਖੜੀ ਆਈ ਮਾਲੀ ਕਾ ਦੌਲ ਲੈ ਕੇ ਹੁਣ ਯਜ਼ੀਦ ਨਾਲ ਨਹੀਂ ਬੋਲੀ ਤੇਰੀ ਕਦਮਾਂ ਵਾਲੇ ਪਾਸੇ ਮੂੰਹ ਕੀਤਾ ਆਦੀ ਆਇਆ ਕਬਰ ਤੁਬਾਰਾ ਗਵਾਈ ਦੇ ਉਹ ਮੈਂ ਬਾਗੀ ਦੀ ਭੈਣ ਸਦੀ ਦੀ ਪਈ ਭਲੋ ਵੀ ਆਖਰੀ ਵੈਣ ਈ ਤਖਤ ਬਾਣ ਵਾਲੇ ਪੁੱਛੇ ਜੀ ਮੈਂ ਨੌਕਰ ਤਖਤ ਬਾਣ ਵਾਲੇ ਪੁੱਛੇ ਅਲੀ ਦੀ ਧੀ ਜ਼ਿਆਦਾ ਤਕਲੀਫ ਕਿੱਥੇ ਹੋਈ ਹੋਈ ਬਿਰਾ ਮਾਰੇ ਨੀ ਬੀਵੀ ਆਦੀ ਬਹੁ ਵੱਡਾ ਦਰਦ ਹੈ ਪੁੱਤਰ ਮਾਰੇ ਨੀ ਬਹੁ ਵੱਡਾ ਜ਼ੁਲਮ ਹੈ ਅਲੀ ਦੀ ਧੀ ਦੇ ਸਾ ਬੁਰਕਾ ਲੁੱਟੇ ਬੀਵੀ ਆਦੀ ਬਹੁ ਵੱਡਾ ਜ਼ੁਲਮ ਹੈ ਬਹੁ ਵੱਡਾ ਅਰਮਾਨ ਤੇ ਦਰਦ ਹੈ ਸਭ ਤੋਂ ਜ਼ਿਆਦਾ ਕਿਹੜਾ ਅਰਮਾਨ ਹੈ ਗੈਰਤਮੰਦਾਂ ਆਖਰੀ ਵੈਣ ਰੋ ਕੇ ਆਦੀ ਸਭ ਤੋਂ ਵੱਡਾ ਅਰਮਾਨ ਆ ਮੌਤ ਵੰਦੀ ਮੈਂ ਉਜੜੀ ਤੇ ਤੇਰੇ ਨਾਲ ਨਾ ਬੋਲਣਾ ਅੱਛਾ ਜੀ ਬਿਸਮਿਲਲਾ ਕਰਾਂ ਜਦੋਂ ਮੁਸਾਫਰਾਂ ਵਾਲੇ ਕਬਰਿਸਤਾਨ ਆਖੜੇ ਆਖਰੀ ਵੈਣ ਮੁਸਾਫਰਾਂ ਵਾਲੇ ਕਬਰਿਸਤਾਨ ਜਦੋਂ ਬੀਬੀਆਂ ਵਜਾਏ ਦੋ ਚੀਜ਼ਾਂ ਨਾਲ ਗਿਣ ਕੇ ਵਜਾਏ ਕਲੀ ਅਸਗਰ ਦਾ ਚੋਲਾ ਦੂਜਾ ਮਾਸੂਮਾਂ ਦਾ ਦੌਰ ਮੈਂ ਮਮਾਏ ਫੈਮਿਲੀ ਗਈਆਂ ਮੱਲਾ ਦੀ ਕਸਮ ਹੈ ਜਿਹੜਾ ਅੱਖੀ ਨਾਲ ਮੰਜ਼ਰ ਬਿਠਾਈ ਜਿਹੜੇ ਵੇਲੇ ਯਾਰਾਂ ਪੌੜੀਆਂ ਜੀਕਾਂ ਲੱਥੇ ਇੱਥਾਂ ਬੀਬੀਆਂ ਖਾਹਿਸ਼ ਜ਼ਾਹਿਰ ਕਰਨੀਆਂ ਅੱਗੇ ਮਰਦ ਆ ਗਏ ਬੀਬੀਆਂ ਪਿੱਛੇ ਖੜ ਗਈਆਂ ਇੱਕ ਬੀਬੀ ਅੱਗੇ ਵਾਰ ਕੇ ਆ ਰਹੀ ਹੁਸੈਨ ਦਾ ਜ਼ਾਕਰੇ ਇਹ ਅਲੀ ਅਸਗਰ ਦਾ ਚੋਲਾ ਹੀ ਕਬਰ ਤੇ ਰੱਖ ਦੋਰੀ ਰੱਖ ਮੈਂ ਆਖਾਂ ਮੈਂ ਕਿਵੇਂ ਅਦਲਾਵਾਂ ਮੈਂ ਉਮਦੀਆਂ ਆਪ ਰੱਖ
ਰੱਖ ਦੇ ਰੋਕਿਆ ਦੀ ਮੈਂ ਰੱਖਾ ਜੇ ਪਵਾਵਣੇ ਹੋਦੇ ਉਹਦੇ ਕੰਨ ਦੁੱਖ ਦੀਏ ਦੀ ਆਈ ਮੰਗਿਆ ਇਲਾਹੀ ਮੇਰੇ ਭਾਈ ਦੀ ਇਬਾਦਤ ਮਨਜ਼ੂਰ ਫਰਮਾ ਇਲਾਹੀ ਇਹਨਾਂ ਦੇ ਮਰਹੂਮੀਨ ਦੇ ਦਰਜਾਤ ਬੁਲੰਦ ਫਰਮਾ ਖਸੂਸਨ ਅਮੀਰ ਉਲ ਉਲਮਾ ਕਿਬਲਾ ਅਲਾਮਾ ਅਮੀਰ ਮੁਹੰਮਦ ਤੌਸਵੀ ਆਲ ਅਲਾ ਮਕਾਮ ਉਹ ਫਾਤਿਹ ਚੋਟੀ ਮਾਲਿਕ ਉਹਨਾਂ ਦੇ ਰੂਹ ਪੁਰ ਫਤੂਹ ਨੂੰ ਇਹਦਾ ਅਜਰ ਅਤਾ ਫਰਮਾ ਉਹਨਾਂ ਦੇ ਦਰਜਾਤ ਬੁਲੰਦ ਫਰਮਾ ਭਾਈ ਮੁਹੰਮਦ ਸਿਫਤੈਨ ਹਾਸ਼ਮੀ ਸਾਹਿਬ ਦੇ ਮਾਲਿਕ ਤੌਫੀਕਾਤ 'ਚ ਇਜ਼ਾਫਾ ਫਰਮਾ ਆਵਾਜ਼ ਕਲਾਮ ਜ਼ੁਬਾਨ 'ਚ ਇਲਮ 'ਚ ਮਾਲਿਕ ਔਲਾਦ ਤਰੱਕੀ ਅਤਾ ਫਰਮਾ ਬਰਕਤ ਆ ਫਰਮਾ ਇਲਾਹੀ ਮੋਮਿਨ ਮਖਸੂਸ ਦੇ ਸ਼ਰਈ ਹਾਜਤ ਪੂਰੀ ਫਰਮਾ ਤਮਾਮ ਅਜ਼ਾਦਾਰਾਂ ਦੇ ਹਵਾਏ ਦੇ ਸ਼ਰੀਆ ਪੂਰੇ ਫਰਮਾ ਜੋ ਜੋ ਨੇਕ ਦੁਆਈ ਰੱਖਦੇ ਨੇ ਮਾਲਿਕ ਤਮਾਮ ਦੀਆਂ ਮਨਜ਼ੂਰ ਫਰਮਾ ਜਿਨ੍ਹਾਂ ਜਿਨ੍ਹਾਂ ਮੋਮਿਨੀਨ ਦੇ ਇਲਾਹੀ ਮੋਮਿਨੀਨ ਮੋਮਿਨਾ ਜਿਤਨੇ ਬਿਮਾਰ ਹਨ ਬਿਮਾਰ ਕਰਬਲਾ ਦੀ ਬਿਮਾਰੀ ਦਾ ਸਦਕਾ ਸ਼ਿਫਾ ਅਤਾ ਫਰਮਾ ਅਲੀ ਉਨ ਵਲੀ ਉੱਲਾ ਪੜ੍ਹਨ ਵਾਲਿਆਂ ਦੀ ਮਾਲਿਕ ਮੁਹਾਫਜ਼ਤ ਫਰਮਾ ਜ਼ਿਕਰ ਦੇ ਸਦਕੇ ਇਲਾਹੀ ਸਾਰੇ ਸਗੀਰਾ ਕਬੀਰਾ ਗੁਨਾਹ ਮਾਫ ਫਰਮਾ ਮੋਮਿਨੀਨ ਦੀਆਂ ਨਗਰੀਆਂ ਨੂੰ ਤਾ ਕਯਾਮੇ ਕਯਾਮਤ ਆਬਾਦ ਸ਼ਾਦ ਫਰਮਾ ਨਾਜ਼ਮ ਮਿੰਬਰ ਦੇ ਵਾਲਦੈਨ ਮਾਲਿਕ ਸਿਹਤ ਓ ਸਲਾਮਤੀ ਅਤਾ ਫਰਮਾ ਅਲਾਮਾ ਸਾਹਿਬ ਦੇ ਵਾਲਦੈਨ ਮਾਲਿਕ ਸਿਹਤ ਓ ਸਲਾਮਤੀ ਅਤਾ ਫਰਮਾ ਇਲਾਹੀ ਭਾਈਆਂ ਖਾਨਦਾਨ ਰਿਸ਼ਤੇਦਾਰਾਂ ਨਾਲ ਆਬਾਦ ਸ਼ਾਦ ਫਰਮਾ ਯੂਸਫ ਸੈਯਦਾ ਦੇ ਜ਼ਹੂਰ ਤਾਜੀਲ ਫਰਮਾ ਅਮਲਨ ਸੀਰਤਨ ਸੂਰਤਨ ਇਮਾਮ ਦੀ ਜ਼ਿਆਰਤ ਦੇ ਕਾਬਿਲ ਬਣਾ ਮਰੀਏ ਹੁਸੈਨ ਹੁਸੈਨ ਅਲੈ ਸਲਾਮ ਕਰਦੇ ਜੀਵੀਏ ਅਲੀ ਅਲੀ ਅਲੈ ਸਲਾਮ ਕਰਦੇ ਦਾਮਨ ਪੰਜਾਂ ਤੇ ਬਾਰਾਂ ਦਾ ਹੋਵੇ ਹੱਥ ਸਾਂ ਗੁਨਾਹਗਾਰਾਂ ਦਾ ਹੋਵੇ ਯਾ ਰੱਬ ਮੁਹੰਮਦ ਇਨਵਾ ਆਲ ਮੁਹੰਮਦ ਸਲੇ ਅਲਾ ਮੁਹੰਮਦ ਇਨਵਾ ਆਲ ਮੁਹੰਮਦ ਵਾਜਿਲ ਫਰਜ ਆਲ ਮੁਹੰਮਦ।